मैं ना जरा लालू दे होटल तक चला अच्छा ते बस चाह शाह पी के ते आ जाना। चल मैंने ठीक जरा अपनी गाड़ी की चाबी तो दे यार, मेरे वाली गाड़ी खराब हो गई सी तो मैं भेजी है शहर। चाबी ला ला तू तो बच के जरा। हाँ लगता बाहर बारिश होगी, मौसम मौसम खराब अड्डा होया। बच ना के ना आना तू भाई। टेंशन ना ले यार, मैं आ जाना बस। ओ भाई माहौल खराब है बाहर का, बच हाँ करें। चल ठीक है फिर। हाँ ठीक है, ख्याल करी तो मेरे लिए भी चाह लेके आने आता है। ठीक है ठीक और यार मैं बच्चा थोड़ी है, बस आ जाना मैं अपने। है, चल ठीक है यार। मैं फिर लगी मेरे लिए भी है कोई बोतल शोतल फट गया। हाँ ठीक है तो अली भी ले आऊंगा। जा शाबाश। ओके फिर। ओके ओके लो भी दोस्तों, बाहर होने वाली है बारिश। अस्सलाम वालेकुम सारिया नु, उम्मीद है तुम सारे ठीक होवोगे। बारिश स्टार्ट हो गई, रात दे 3 बज गए। मैनू नींद नहीं सी आन लगी। मैनू कल आ गया माइकल का फोन, तो उन्हें एक काम दसाया, कहना तेनू इतने काम दिने आ तो तू इस इलाके च फिलहाल रह। शहर ना आवी, शहर पता नहीं उन्हें कोई फड्डा चलन रहा वा, उसकी वजह से कहना माहौल बड़ा गर्म होया वा, तो तू ना भी इतने साढ़े बंदे जेडे ने मारी जान रहे। तो चाचे की गड्डी कर ली है पहले। ओख रे कड़ा मॉडल आ, है 72 मॉडल लग रही है, मेरे पैदा होने तो भी कई साल पहले का मॉडल है। स्टार्ट ही नहीं हो रही यार, की करो। अच्छा शुक्र है भाई स्टार्ट हो गई। चलो भाई हम चल रहे हैं। बारिश की वजह तो बाहर बहुत चिक्कड़ होया ना, की करूंगी यार गड्डी मेरे नाल, ये तो संभाली नहीं जान रही। एक तो मॉडल पुराना वा, उतो चाचे की लाडली, देखिए कितने स्क्रैच ही ना पा दी। अगर टूटी भजी गड्डी है, मैं कही जाता भी इन्हें बच के चलावी। उन्होंने अपनी गड्डी की टेंशन पई है, भतीजे ने भावे कुछ हो जाए। अच्छा मैं दस रहा है भी माइकल ने कहा भी तेनों इतने ना कच्चे के बच्चे असं दिने हैं। आ देखो ना सारा ये इलाका जोड़ा इदा नहीं है। बस बारिश यार तेज हो गई, अज तक आई एस एम भी इतें ही खड़िया। मैं लगता है सवारी सवूरी है नहीं, नहीं तो इस टाइम निकल जाते सारे सवारियां चक्कर। कोई बंदा बुंदा भी नहीं बाहर नजर आ रहा। रात बहुत हो गई ना, समझो सुबह ही होने वाली है। चलते हैं दोस्तों फिर लालू के होटल ते, उत्थे जाके चाह शाह पीने हैं। नाले जेड़ा माइकल ने बंदा कहा वा उन्हूं मिलते हैं जाके, वो दसेगा भी की काम है इत्थे। अटक भी बंद हो गया वा, पता नहीं हम ट्रेन किन्नी के दूर आ। मैं ना जरा माइकल नूं फोन करके दस दवा भी मैं चला उन्हूं बंदे नूं मिलन ली। आ गई भी ट्रेन आ गई, शुक्र है बहुता टाइम नहीं लाया इन्हें। हेलो हाँ यार माइकल, मैं चला उत्थे होटल ते, मैं दस दे बंदे का नाम शाम। अच्छा कमाला, चल ठीक है मैं मिल ला नाम जाके फिर। मैं भी कमाला नाम है वह मुंडे का जिन्हों मिलना जाके, वो फिर दसेगा भी की रौला चलन रहा इतने। हम हाले फिलहाल तो इतें ही रहना पैना, सारी गल बॉस का ऑर्डर है। भाजी जदों तक कहेगा उदों तक इतने रहेंगे, फिर चल जाएंगे वापस जाके उत्थे गैराज संभालना। ठहर जाओ यार मैं पहले पेट्रोल पवा लवा, पेट्रोल भी पता नहीं है गड्डी च कि नहीं, एहतियातन पवा ही लीए। बारिश रुक गई है, शुक्र है। इतने टेंशन बन जानी सी गड्डी नूं ना, बारिश के बिच इस गड्डी नूं कंट्रोल करना बड़ा औखा।
हल्की हल्की सुबह भी उठन लग गई है। मौसम बड़ा प्यारा हो गया, ठंड माहौल हो गया, नहीं तो दिन में तो इतने गर्मी इन्नी होंगी है भी पसीने पसीने बंदा हो जाता, सारी चिकनाई रोड़ के मुंह के उत्ते आ जाती। लोग भी आ गए होटल दे, गड्डी ला लवा मैं साइड ते एक बारी, तो चाचे की गड्डी ले आन के मैं फस नहीं गया, अगे टुटड़ जाइए है तो उत्तों होर बदल हटता जा रहा हौली हौली ना, बाहर तो कोई नहीं खड़ा हूँ, पता नहीं अंदर चल के देखते हैं, अंदर ही बैठा होना। आ भी कमाले की हाल है, मैं ठीक हाँ शेरे, तू सुना? हले गल कोई ना करी, इतने उन्होंने बंदे है पीछे बैठे मेरे, ये ना हो कोई नवा पंगा पै जाए, इन्होंने जा लें तो फिर मैं तेन दसदा। चल ठीक है यार। फिर भी नवाब है कौन, कुछ तो दस ओहदे बारे। मैं तेन कहा थी ना भी ना गल करी, मैं पाता ही ना पंगा, हुण दे मत्था इन्हां नूं, ओ भाई मैं तो यही कोई गल यार भी कि चुप रहा हले। नहीं, यार मैं तो कोई गल भी नहीं की, लगता कोई बड़ा ही खतरनाक बंदा वा है जरा ना लैन ते बंदे उठ गए। अच्छा देख रहे हैं, यार शेरे मैं तेन कहा भी सी भी ना गल करी, हले सबर नहीं हुंदा तेरे कोलों, हुण चल गए बंदे लैण लई अपने, ते तू मेरा वीर शाबाश टाइम नाल इथों टिबदा हो ते जाके माइकल दे नाल राबता कर, हुण ओही समझाऊगा तेनू क्या शाबाश मेरा होटल ना तड़वा दमी पई, ठीक है तू इस टेंशन ना ले। नवाब दे बारे दे विच इदां गल करनी जिहड़ी ना। ओए होए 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 यार लगदा कोई वड्डे ही पंगे वाला बंदा वा। चाचे ने मैनूं दस्सिया सी इहदे बारे थोड़ा जिहा। चलो माइकल दे नाल करदे हां राबता, आ गया होणा मैं, कहिंदा सीगा वी मैनूं आ जाणा मैं सुबह नूं, ते मैनूं चक लवीं, पुछदा उहदे कोलों वी कित्थे खड़ा, ओह की दस्सेगा हुण वी की मामला वा, नाले उहनूं दस्सवां ना वी इत्थे नवां पंगा पै गिआ। हाँ हेलो यार, इत्थे ते पंगा पै गया, तू कमाल दे कोल मैनूं भेजिया सीगा ते वो उत्थे बंदे बैठे सी नवाब दे। चल तू मैं हुंदा पिया तैनूं लैण लई, ठीक है। लो भी माइकल नूं लैण चलदे आ, पुराने अड्डे आ गया वा ओह, कहिंदा सी मैं उत्थे खड़ा वा ते तेरा इंतजार करन दिया, हुण चलदे आ, ओही दस्सेगा वी की करना। जिन्ना मैं बचदा सी लड़ाई फड़े वाले मामलिया तो उन्ना ही मैनू इन्हां दे विच वड़ना पैण गया। हुण करां की, होर कोई काम भी नहीं है मेरे करन दा फिलहाल। देखो हुण की दस्सदा माइकल, डर जिहा लगी जांदा यार। बंदा ते मैं हिम्मत आला वा, लेकिन पराया मुल्क दे विच आ के हले तो मैं सैटल होण नूं फिरदा सीगा, ते इन्हां ने मैनू किहड़िआं कम्मां चला दित्ता। तेन भी चाड़ा है चंगा भला, जाने हूँ जाके माइकल के नाल कर दा गल, देखो हूँ की कहिंदा। गैंगवार वाला मामला लगदा मैनू यह कोई। खैर माइकल तो बड़ा पुराना इस गेम का खिलाड़ी है, भाजी नाल जदों दा आया वा उदों दा ही लगा वा, तरक्की बड़ी कीती उन्हें बहरहाल ना इत्थे आके। मैं दसदा हुंदा सीगा वी साडा पूरा शहर साडी इज्जत करदा, पर हुण पता चलण लिया वी सारा शहर उहनां दी इज्जत करदा क्यों। जिस हिसाब नाल ओह इत्थे मत्थे देण दे ना लोगां नूं, बड़ा तलक आ, बड़ा हिसाब किताब रख के चलण दे आ। आ गया नवां अड्डा, इत्थे खड़ा ओह खड़ा सामने, वी चकदे आ माइकल नूं, इहदे कोलों हुण पुछदे आ वी स्टोरी की आ। आ जा भी आ जा अंदर आ जा। आ गया मैं। हाँ शेरा की हाल है, किदा निभदी पई फिर? तेनू सब खैर, कहा सीगा ना उठे ही रह, सही गल है हुण इत्थे ही कम करना तू। यार। आ केड़ा काम आ भला, जरूर देखो मैं कोई ना तेनू कोई दसिया पंगा। सीगा ना भी भाजी दे नाल लगेगा तो तरक्की बड़ी करेगा, आ इदां ही हले नहीं तरक्की होनी, सोचा भी एडी जल्दी भाजी तेनू कम दे देगा एडा हैवी। नहीं तो बाहर निकले ना जरा मैनूं दस्से ना यार केड़े पंगे दे विच पा दित्ता तू मैनूं। इत्थे बंदा गल गल ते गल पैन नूं हुंदे। चल तू ठंडा हो, मैं तेन समझाना सारा, कम बड़ा जबरदस्त आया वा, ते इत्थे ना एक नवाब गैंग आ,
ਉਹਨਾਂ ਦੀ ਲੱਗਦੀ ਸਾਡੇ ਨਾਲ ਨਾ, ਉਹਨਾਂ ਨੂੰ ਜ਼ਰਾ ਇੱਥੇ ਕੰਟਰੋਲ ਦੇ ਵਿੱਚ ਕਰਨਾ ਆਪਣੇ। ਜੇ ਬਹੂ ਤੂੰ ਉਹਨਾਂ ਨੂੰ ਕਾਬੂ ਕਰ ਗਿਆ ਨਾ, ਤੇ ਸਮਝ ਲੈ ਵੀ ਤੂੰ ਮੇਰੇ ਤੋਂ ਵੀ ਅੱਗੇ ਨਿਕਲ ਜਾਣਾ, ਕਿਉਂਕਿ ਇਹ ਕੱਚੇ ਦਾ ਇਲਾਕਾ ਵਾ, ਇੱਥੇ ਨਾ ਪੁਲਿਸ ਦੀ ਸੁਣੀ ਜਾਂਦੀ ਆ ਤੇ ਨਾ ਹੀ ਕਿਸੇ ਹੋਰ ਦੀ। ਇਹ ਪੂਰੇ ਇਲਾਕੇ ਦੇ ਵਿੱਚ ਸਿਰਫ ਨਵਾਬ ਦੀ ਗੱਲ ਚੱਲਦੀ ਆ। ਅੱਛਾ, ਹਲੇ ਹੁਣ ਤੇਰਾ ਮਤਲਬ ਆ ਵੀ ਮੈਂ ਹੁਣ ਇੱਥੇ ਬਦਮਾਸ਼ੀ ਕਰੂੰਗਾ, ਹੈ ਨਾ? ਤਾਂ ਜਿਹੜਾ ਨਵਾਬ ਤੁਹਾਡੇ ਕੋਲੋਂ ਕਾਬੂ ਨਾ ਆਇਆ ਉਹਨੂੰ ਮੈਂ ਕਿੱਦਾਂ ਕਾਬੂ ਕਰ ਲੂੰਗਾ? ਯਾਰ ਤੂੰ ਠੰਡਾ ਹੋ, ਮੈਂ ਤੈਨੂੰ ਸਮਝਾਉਂਦਾ ਨਾ ਸਭ। ਦੇਖ ਮੇਰੀ ਗੱਲ ਸੁਣ, ਬਹਿ ਗੱਡੀ ਦੇ ਵਿੱਚ ਬਹਿ। ਗੱਲ ਸੁਣ, ਤੂੰ ਹੈਗਾ ਨਵਾਂ, ਸਾਡੇ ਜਿੰਨੇ ਵੀ ਬੰਦੇ ਆ ਨਾ ਉਹਨਾਂ ਸਾਰਿਆਂ ਨੂੰ ਵੀ ਜਾਣਦੇ ਆ, ਠੀਕ ਹੈ ਨਾ? ਤੂੰ ਇੱਕ ਨਵਾਂ ਬੰਦਾ ਵਾ, ਤੇਰੇ ਬਾਰੇ ਦੇ ਵਿੱਚ ਇਹਨਾਂ, ਇੱਕ ਮਿੰਟ ਖੜ ਜਾ, ਫਾਟਕ ਨਾ ਤੋੜ ਦੇਵੀਂ। ਤੇਰੇ ਬਾਰੇ 'ਚ ਇੱਥੇ ਨਾ ਕਿਸੇ ਥਾਣੇ ਦੇ ਵਿੱਚ, ਨਾ ਕਿਸੇ ਪਾਸੇ ਕਿਸੇ ਗੈਂਗ ਦੇ ਕੋਲ ਕੋਈ ਇਨਫੋਰਮੇਸ਼ਨ ਨਹੀਂ, ਸਮਝ ਆ ਰਹੀ ਨਾ ਤੈਨੂੰ? ਇਸ ਤੋਂ ਹੌਸਲੇ ਨਾਲ ਮੇਰੀ ਗੱਲ ਸੁਣ, ਕੋਈ ਏਡਾ ਔਖਾ ਕੰਮ ਨਹੀਂ ਹੈਗਾ ਇਹ, ਠੀਕ ਹੈ ਨਾ? ਤੈਨੂੰ ਅਸਲਾ ਬੰਦੇ ਹਰ ਚੀਜ਼ ਅਸੀਂ ਦੇਣੀ ਆ, ਠੀਕ ਆ? ਥਾਣਾ ਕਚਹਿਰੀ ਹਰ ਸ਼ਾਇਦ ਮਤਾ। ਓਏ ਕਿੱਧਰ ਵਾੜੀ ਜਾਣਾ? ਇੱਕ ਮਿੰਟ ਸਬਰ ਤਾਂ ਕਰ, ਇੰਨਾ ਸਬਰ ਸਾਡੇ ਕੋਲ ਨਹੀਂ ਹੁੰਦਾ। ਹੁਣ ਘੰਟਾ ਲਾ ਕੇ ਪਤਾ ਨਹੀਂ ਟ੍ਰੇਨ ਕਿੱਥੇ ਫਿਰਦੀ ਹੈ। ਤੂੰ ਆਪਣੀ ਗੱਲ ਜਾਰੀ ਰੱਖ, ਮੈਂ ਸੁਣਨ ਦਿਆਂ ਤੈਨੂੰ। ਹਾਂ, ਮੈਂ ਇਹ ਕਹਿਣ ਦਿਆ ਸੀਗਾ ਵੀ ਤੇਰੇ ਬਾਰੇ 'ਚ ਇੱਥੇ ਕਿਸੇ ਦੇ ਕੋਲ ਕੋਈ ਇਨਫੋਰਮੇਸ਼ਨ ਨਹੀਂ, ਠੀਕ ਆ ਨਾ? ਤੂੰ ਇਲਾਕੇ ਦੇ ਵਿੱਚ ਖੁੱਲ੍ਹੇਆਮ ਫਿਰ ਸਕਦਾ ਵਾਂ, ਸਾਰੀ ਇਨਫੋਰਮੇਸ਼ਨ ਲੈ ਸਕਦਾ। ਪਹਿਲੇ ਨਵਾਬ ਦੇ ਬਾਰੇ ਵੀ ਸਾਰੀ ਇਨਫੋਰਮੇਸ਼ਨ ਇੱਥੋਂ ਇਕੱਠੀ ਕਰ, ਠੀਕ ਆ? ਉਹਦੇ ਵਿੱਚ ਤੈਨੂੰ ਕਮਾਲ ਆਪਣਾ ਹੀ ਬੰਦਾ ਵਾ ਵੀ ਤੇਰਾ ਸਾਥ ਦੇਊਗਾ, ਠੀਕ ਆ ਨਾ? ਤੈਨੂੰ ਸਾਰੀ ਗੱਲ ਸਮਝਾਊਗਾ। ਬਾਕੀ ਮੈਂ ਯਾਰ ਤੇਰੇ ਨਾਲ ਆ, ਤੈਨੂੰ ਟੈਨਸ਼ਨ ਲੈਣ ਦੀ ਕਿਹੜੀ ਗੱਲ ਆ? ਭਲਾ ਪਿੱਛੇ ਭਾਜੀ ਦਾ ਹੱਥ ਹੋਵੇ ਤੇ ਭਲਾ ਕੋਈ ਹੱਥ ਲਾ ਸਕਦਾ ਸਾਨੂੰ? ਥਾਣਾ ਕੋਰਟ ਕਚਹਿਰੀ ਹਰ ਸ਼ਾਇਦ ਅਸੀਂ ਦੇਖ ਲਵਾਂਗੇ, ਤੂੰ ਸਿਰਫ ਇੱਥੇ ਕੰਟਰੋਲ ਕਰਨਾ ਬਸ, ਠੀਕ ਆ? ਬਾਕੀ ਕੰਮ ਅਸੀਂ ਤੈਨੂੰ ਸਮਝਾਵਾਂਗੇ ਵੀ ਕਿੱਦਾਂ ਕਰਨਾ। ਏਡਾ ਸੌਖਾ ਹੀ ਕੰਮ ਆ, ਏਡਾ ਕੋਈ ਔਖਾ ਕੰਮ ਨਹੀਂ ਹੈਗਾ। ਦੇਖ ਲਈ ਯਾਰ ਮਾਈਕਲ, ਫਸਾ ਨਾ ਲਵੀ। ਮੈਂ ਚਾਹੁੰਦਾ ਸੀਗਾ ਵੀ ਮੈਨੂੰ ਕੋਈ ਸਕੂਨ ਵਾਲਾ ਕੰਮ ਮਿਲ ਜਾਵੇ, ਪਰ ਕਿਹੜੇ ਪੰਗੇ ਚ ਪਾਤਾ ਯਾਰ ਤੂੰ ਮੈਨੂੰ। ਵੀਰੇ ਗੱਲ ਸੁਣ, ਨਾ ਤੇਰੇ ਕੋਲ ਕੋਈ ਡਿਗਰੀ, ਨਾ ਕੋਈ ਹੋਰ ਸ਼ੈ, ਹੁਣ ਇਹੀ ਕੰਮ ਤੇਰੇ ਲਈ ਸੂਟੇਬਲ ਆ, ਕਰ ਲੈ ਚੁੱਪ ਕਰਕੇ। ਮੈਂ ਨਹੀਂ ਕਰਨ ਗਿਆ ਪਿਛਲੇ 2 ਸਾਲਾਂ ਤੋਂ, ਦੇਖ ਲੈ ਕਿੱਥੇ ਪਹੁੰਚ ਗਿਆ ਮੈਂ। ਆਹੋ, ਮੈਂ ਜਾਣਦਾ ਤੈਨੂੰ ਜਿੱਥੇ ਤੂੰ ਪਹੁੰਚ ਗਿਆ। ਹਰ ਵੇਲੇ ਗੋਲੀ ਦਾ ਖਤਰਾ, ਹਰ ਵੇਲੇ ਗੋਲੀ ਦਾ ਖਤਰਾ। ਹਾਂ ਬਈ, ਕਿੱਦਾਂ ਤੈਨੂੰ ਸ਼ਾਇਦ ਕਮਾਲ, ਮੇਰੇ ਯਾਰ ਨੂੰ, ਲੈ ਮੇਰੇ ਆਇਆ ਨਾਲ ਮੈਂ ਮਾਈਕਲ ਨੂੰ। ਮੋਲ ਨਹੀਂ ਤੇਰਾ, ਤੇਰੇ ਹਾਂ, ਵਾਂਗੂ ਅਸੀਂ ਮੇਰੇ ਬੈਠੇ ਯਾਰ ਨੂੰ ਮਾਈਕਲ ਚਾਹੀਦਾ ਬਾਈ, ਹੈ। ਇਹੀ ਬੰਦੇ ਆ ਜਿਨ੍ਹਾਂ ਨੇ ਮੇਰੇ ਨਾਲ ਰਾਤ ਪੰਗਾ ਕੀਤਾ ਸੀ। ਮੈਂ ਆ ਦੇ ਤੇਰੇ ਰਿਹਾ ਹੁਣ ਵੀ ਫਿਰ, ਸਾਲੇ ਕੌਣ ਦੇ, ਦੱਸੋ ਤੁਹਾਡੀ ਐਸੀ ਦੀ ਟੈਸੀ। ਦੂਸਰੇ ਨੂੰ ਕੰਮ ਕਰੋ। ਓਏ ਓਏ ਓਏ, ਲੈ ਫਿਰ ਖਾ ਲਈ ਨਾ ਗੋਲੀ। ਮੇਰੇ ਕੋਲ ਗਰਮ ਮਸਾਜ ਦਾ ਬੰਦਾ ਵੇਖ ਕੇ ਤੇ ਸਿੱਟੀ ਗੁੰਮ ਹੋ ਗਈ ਸਾਰਿਆਂ ਦੀ। ਇੱਧਰ ਆ ਜਾ, ਇੱਧਰ, ਇੱਥੇ ਸਕੂਨ ਵਾਲੀ ਜਗ੍ਹਾ ਤੇ ਆ ਜਾ। ਬਸ ਆਹੀ ਕੰਮ ਆ, ਇਹਨਾਂ ਦੇ ਕੰਮ ਆ, ਹਾਂ, ਤੂੰ ਐਵੇਂ ਘਬਰਾਈ ਹੁਣ ਜਾਂਦਾ। ਦੱਸ ਮੈਨੂੰ ਕੀ ਮਾਮਲਾ ਵਾ ਤੇ ਕਿੱਦਾਂ ਕਰਨਾ ਵਾ, ਸਾਰਾ ਕੁਝ ਮੈਨੂੰ ਦੱਸ ਤਾ ਕਿ ਮੇਰੀ ਜ਼ਰਾ ਸਮਝ ਦੇ ਵਿੱਚ ਆਵੇ ਗੱਲ, ਤੇ ਮੈਂ ਕੁਝ ਸੋਚਾਂ ਵੀ ਮੈਂ ਇਹ ਕਰਨਾ ਜਾਂ ਨਹੀਂ। ਬਾਈ ਆਹੀ ਕੰਮ ਆ, ਬਸ ਇਹਨਾਂ ਦੇ ਕੰਮ ਆ। ਤੂੰ ਐਵੇਂ ਟੈਨਸ਼ਨ ਲਈ ਪਿਆ, ਬਸ ਨਵਾਬ ਗੈਂਗ ਦਾ ਇੱਥੋਂ ਖਾਤਮਾ ਕਰਨਾ ਆਪਾਂ, ਠੀਕ ਆ ਨਾ? ਜਦੋਂ ਇਹਨਾਂ ਨੂੰ ਖਤਮ ਕਰ ਦਿੱਤਾ ਨਾ, ਤੇ ਫਿਰ ਸ਼ੇਰਿਆ ਇੱਥੇ ਯਕੀਨ ਕਰ ਵੀ ਤੇਰੀ ਗੱਲ ਚੱਲਣੀ ਆ, ਫਿਰ ਜਿੱਥੇ ਜਾ ਕੇ ਖਲੋਣੇ ਨਾ ਉਹੀ ਜਗ੍ਹਾ ਤੇਰੀ। ਉਹ ਨਹੀਂ ਭਾਈ, ਮੈਨੂੰ ਇਦਾਂ ਦੀ ਜਗ੍ਹਾ ਨਹੀਂ ਚਾਹੀਦੀ ਜਿੱਥੇ ਹਰ ਵੇਲੇ ਗੋਲੀ ਖਾਣ ਦਾ ਖਤਰਾ ਪਿਆ ਰਵੇ। ਅੰਦਰ ਦੇਖ ਲਿਆ ਨਾ ਕੀ ਜ਼ਰੂਰਤ ਸੀ ਉਹਨੂੰ ਫਾਇਰ ਮਾਰਨ ਦੀ? ਚਲੋ ਜੀ ਬਿਲਾ ਵਜ੍ਹਾ ਦੀ ਲੜਾਈ ਆਪਣੇ ਸਿਰ ਲਈ ਰੱਖਦਾ ਤੂੰ। ਯਾਰ, ਸ਼ੇਰਿਆ ਗੱਲ ਨੂੰ ਸਮਝ ਮੇਰਾ ਵੀਰ, ਇਹੀ ਕੰਮ ਆ ਹੁਣ ਤੂੰ ਕਰਨਾ, ਠੀਕ ਆ ਨਾ? ਭਾਵੇਂ ਸੌਖਾ ਕਰ ਲੈ ਭਾਵੇਂ ਔਖਾ ਕਰ ਲੈ, ਹੁਣ ਤੈਨੂੰ ਕਰਨਾ ਤੇ ਪੈਣਾ। ਚੱਲ ਸ਼ਬਦ, ਆਪਾਂ ਥੋੜਾ ਚਿਲ ਮਸਤੀ ਕਰੀਏ, ਠੀਕ ਆ ਨਾ? ਚੱਲ ਸ਼ਹਿਰ ਚੱਲ, ਚੱਲ ਕੇ ਆਪਾਂ ਉੱਥੇ ਜ਼ਰਾ ਨਾ ਤੈਨੂੰ ਇੱਕ ਨਵੀਂ ਗੇਮ ਸਿਖਾਉਣਾ। ਦਿਮਾਗ ਠੰਡਾ ਕਰਨ ਲਈ ਨਵੀਆਂ ਗੇਮਾਂ ਖੇਲਣੀਆਂ ਚਾਹੀਦੀਆਂ। ਇੱਕ ਤਾਂ ਬੰਦੇ ਦਾ ਸਟੈਂਡਰਡ ਹਾਈ ਰਹਿੰਦਾ, ਦੂਸਰਾ ਕਿਸੇ ਨੂੰ ਸ਼ੱਕ ਨਹੀਂ ਜਾਂਦਾ। ਹਰ ਕੋਈ ਇਹ ਸਮਝਦਾ ਵਾ ਵੀ ਇਹ ਸੋਸ਼ਲ ਵਰਕ ਹੀ ਕਰਦੇ ਆ, ਤੇ ਜ਼ਰਾ ਅੱਛੇ ਲੋਕਾਂ ਦੇ ਨਾਲ ਉੱਠਣ ਬੈਠਣ ਕਰੇਗਾ ਨਾ, ਤੇ ਆਪੇ ਫਿਰ ਲੋਕਾਂ ਨੂੰ ਤੇਰੇ ਉੱਤੇ ਯਕੀਨ ਆਉਣ ਲੱਗ ਜੂਗਾ ਵੀ ਵਾਕਈ ਵੀ ਬੰਦੇ ਚੰਗੇ ਆ ਇਹ। ਆਹੋ, ਬਹੁਤ ਚੰਗੇ ਬੰਦੇ ਨਾ। ਮੈਨੂੰ ਇਹ ਦੱਸ ਹੈ, ਉੱਥੋਂ ਤੂੰ 2 ਮਰੱਬੇ ਜ਼ਮੀਨ ਵੇਚ ਕੇ ਅੱਬੇ ਤੇਰੇ ਨੇ ਤੈਨੂੰ ਇੱਥੇ ਭੇਜਿਆ, ਠੀਕ ਆ? ਪਿਛਲੇ 2 ਸਾਲ ਤੋਂ ਤੇਰੇ ਘਰ ਵਾਲੇ ਇਹੀ ਸਮਝੀ ਜਾਂਦੇ ਵੀ ਪਤਾ ਨਹੀਂ ਪੁੱਤ ਸਾਡਾ ਉੱਥੇ ਕਿੱਡਾ ਕੁ ਬਿਜ਼ਨਸ ਛੇੜੀ ਪਿਆ। ਯਾਰ ਪੜ੍ਹਿਆ ਲਿਖਿਆ ਬੰਦਾ ਤੂੰ, ਚਲੋ ਮੇਰੇ ਵਰਗਾ ਬੰਦਾ ਹੋਵੇ ਨਾ ਜਿਹਨੇ ਸਕੂਲ ਦਾ ਮੂੰਹ ਬਸ ਐਵੇਂ ਚੁਸਕੀ ਲਈ ਬਸ ਦੇਖਿਆ,
ਮੇਰੇ ਵਰਗਾ ਬੰਦਾ ਹੋਵੇ ਤੇ ਉਹਦੀ ਮਜਬੂਰੀ ਬਣਦੀ। ਤੇਰੀ ਕੀ ਮਜਬੂਰੀ ਸੀ ਭਾਈ? ਤੂੰ ਤਾਂ ਇੱਥੇ ਆ ਕੇ ਚੰਗਾ ਭਲਾ ਬਿਜ਼ਨਸ ਕਰ ਸਕਦਾ ਸੀ, ਕਿਤੇ ਚੰਗੀ ਜੌਬ ਕਰ ਸਕਦਾ ਸੀ, ਆ ਕਿਹੜੇ ਪੰਗੇ ਨੂੰ ਤੂੰ ਪੈ ਗਿਆ? ਯਾਰ ਸ਼ੇਰੇ ਬੜੀ ਲੰਮੀ ਸਟੋਰੀ ਆ, ਕੀ ਦੱਸਾਂ ਤੈਨੂੰ। ਮੈਂ ਇੱਥੇ ਆ ਕੇ ਨਾ ਤੇ ਮੈਂ ਇੱਥੇ ਮੈਂ ਬਸ ਐਕਸੀਡੈਂਟ ਦੇ ਕੇਸ ਦੇ ਉਹਦੇ ਵਿੱਚ ਫਸ ਗਿਆ ਸੀ। ਉੱਥੋਂ ਮੇਰੀ ਜਾਨ ਛੜਾਈ ਭਾਜੀ ਨੇ। ਉਦੋਂ ਤੋਂ ਮੈਂ ਭਾਜੀ ਦਾ ਫਿਰ ਸਮਝ ਲਿਆ ਵੀ ਮੈਂ ਫੈਨ ਹੋ ਗਿਆ ਉਹਦਾ। ਬਸ ਫਿਰ ਉਹ ਕੰਮ ਦੱਸੀ ਗਿਆ ਵਾ, ਫਿਰ ਆਪਾਂ ਕਰੀ ਗਏ ਆ। ਤੇ ਤੈਨੂੰ ਪਤਾ ਇੱਦਾਂ ਦੇ ਵੱਡੇ ਸ਼ਹਿਰਾਂ ਦੇ ਵਿੱਚ ਨਾ ਖੌਫ ਦੀ ਫਜ਼ਾ ਬਣਾ ਕੇ ਰੱਖਣੀ ਪੈਂਦੀ ਆ। ਆਪਣੀ ਚੜ ਬਣਾ ਕੇ ਰੱਖੋਗੇ ਨਾ ਤੁਸੀਂ ਤੇ ਲੋਕ ਤੁਹਾਡੀ ਇੱਜ਼ਤ ਵੀ ਕਰਨਗੇ, ਨਹੀਂ ਤਾਂ ਫਿਰ ਦੇਖ ਲੈ ਆਪਣੇ ਉੱਥੇ ਮੁਲਕ ਦੇ ਵਿੱਚ ਵੀ ਇਹੀ ਕੁਛ ਚੱਲਣ ਰਿਹਾ ਵਾ। ਠੀਕ ਆ ਨਾ, ਜਿਹਦੇ ਹੱਥ ਦੇ ਵਿੱਚ ਪਾਵਰ ਆ ਨਾ ਉਹਦੀ ਇੱਜ਼ਤ ਕਰਦਾ ਹਰ ਕੋਈ। ਠੀਕ ਆ ਨਾ, ਅੱਜ ਦੀ ਜਿਹੜੀ ਸਟੋਰੀ ਆ ਨਾ, ਜੋ ਕੁਛ ਵੀ ਹਕੀਕਤ ਆ ਅੱਜ ਦੀ ਦੁਨੀਆ ਦੀ, ਉਹ ਇਹੀ ਆ। ਤੇਰੇ ਕੋਲ ਪੈਸਾ ਹੈ ਤੇ ਤੇਰੀ ਲੋਕ ਇੱਜ਼ਤ ਕਰਨਗੇ, ਜੇ ਤੇਰੇ ਕੋਲ ਪੈਸਾ ਤੇ ਪਾਵਰ ਨਹੀਂ ਨਾ ਤੇ ਅਗਲੇ ਰੋਡ ਤੇ ਖੜੇ ਰੋਟੀ ਦਾ ਵੀ ਨੀ ਪੁੱਛਦੇ। ਸਮਝ ਗਿਆ ਨਾ? ਇਸ ਤੋਂ ਬਿਲਕੁਲ ਦਿਮਾਗ ਨੂੰ ਆਪਣੇ ਨੂੰ ਠੰਡਾ ਰੱਖ ਕੇ ਟੈਨਸ਼ਨ ਲੈਣ ਦੀ ਲੋੜ ਨੀ ਹੈ। ਸਹੀ ਆ ਨਾ? ਤੇ ਹੁਣ ਅੱਗੇ ਜਿਹੜੇ ਵੀ ਕੰਮ ਕਰਨੇ ਆ ਮੈਂ ਤੇਰੇ ਨਾਲ ਰਲ ਕੇ ਕਰੂੰਗਾ। ਠੀਕ ਆ ਨਾ, ਤੂੰ ਪਰੇਸ਼ਾਨ ਨਹੀਂ ਹੋਣਾ। ਮੈਨੂੰ ਪਤਾ ਇਹਨਾਂ ਸਾਰਿਆਂ ਰਸਤਿਆਂ ਦਾ, ਇਹਨਾਂ ਨੂੰ ਕਿੱਦਾਂ ਚਲਾਉਣਾ ਵਾ, ਕਿੱਦਾਂ ਇਹਨਾਂ ਨੂੰ ਨਿਭਾਉਣਾ। ਠੀਕ ਆ, ਬਾਕੀ ਯਾਰ ਭਾਜੀ ਆਪਣੇ ਨਾਲ ਆ। ਠੀਕ ਆ ਨਾ, ਆਪਾਂ ਨੂੰ ਕਿਸੇ ਕਿਸਮ ਦੀ ਕਿਸੇ ਪਰੇਸ਼ਾਨੀ ਦੀ ਲੋੜ ਨਹੀਂ ਹੈ। ਤੇ ਆ ਤੇਰੇ ਲਈ ਗੱਡੀ ਦਾ ਵੀ ਇੰਤਜ਼ਾਮ ਕਰਦੇ ਹਾਂ ਕਿਸੇ ਚੰਗੀ ਜਿਹੀ ਦਾ। ਠੀਕ ਆ ਨਾ, ਤੂੰ ਆਪਣੇ ਚਾਚੇ ਦੀ ਗੱਡੀ ਉਹਨੂੰ ਵਾਪਸ ਕਰ ਦੇਈਂ, ਬਸ ਇੱਥੇ ਹੀ ਰੋਕ ਦੇ ਇੱਥੇ। ਹਾਂ ਬਸ ਇੱਥੇ ਹੀ ਰੋਕ ਦੇ। ਆ ਜਾ, ਕਦੀ ਬੈਡਮਿੰਟਨ ਖੇਲੀ ਹੈ ਤੂੰ? ਨਾ ਭਾਈ, ਇਹ ਕੀ ਵੈਸੇ ਗੁੱਲੀ ਡੰਡੇ ਟਾਈਪ ਮੈਂ ਕਹਿੰਦਾ ਖੇਲਣਾ ਤੇ? ਖੇਲਣਾ ਬੈਡਮਿੰਟਨ। ਚੱਲ ਚੱਲ, ਦੇਖਦੇ ਹਾਂ ਤੂੰ ਵੀ ਕਿੱਦਾਂ ਦੀਆਂ ਗੇਮਾਂ ਖੇਲਦਾ। ਬਾਅਦ ਵਾਲੇ ਮਾਈਕਲ ਦੇਖ ਲਈ ਯਾਰ, ਮੈਂ ਤੇਰੇ ਮਗਰ ਲੱਗ ਕੇ ਹੁਣ ਇਹ ਕੰਮ ਛੇੜਨਾ ਵਾ, ਮੂਡ ਮੈਂ ਬਣਾ ਲਿਆ। ਠੀਕ ਹੈ ਨਾ, ਤੇ ਚੱਲ ਫਿਰ ਕਰਕੇ ਦੇਖਦੇ ਹਾਂ, ਹੁਣ ਦੇਖਦੇ ਹਾਂ ਇਹਦੇ ਵਿੱਚ ਕੀ ਸਵਾਦ ਆ। ਆ ਜਾ ਹੁਣ ਪਹਿਲੇ ਤੇਰੀ ਬੈਡਮਿੰਟਨ ਖੇਲ ਲਈਏ, ਦੇਖੀਏ ਵੀ ਕਿੱਦਾਂ ਦੀ ਗੇਮ ਆ। ਵਾਹ ਯਾਰ, ਜਗ੍ਹਾ ਤੇ ਵਾਹਵਾ ਸਾਫ ਸੁਥਰੀ ਬਣਾਈ ਆ। ਓਏ ਆ ਕਿੱਦਾਂ ਦਾ ਗਰਾਊਂਡ ਆ, ਹਾਂ ਨਾ ਕ੍ਰਿਕਟ ਨਾ ਫੁੱਟਬਾਲ, ਇਹ ਕਿੱਦਾਂ ਦੀ ਗੇਮ ਆ? ਬਸ ਯਾਰ, ਇਸ ਗੇਮ ਦੇ ਵਿੱਚ ਜ਼ਿੰਦਗੀ ਚ ਸਿੱਖਣ ਲਈ ਬਹੁਤ ਕੁਛ ਆ। ਪਰ ਤੂੰ ਬਹੁਤਾ ਕੁਛ ਨਹੀਂ ਕਰਨਾ, ਤੂੰ ਗੇਂਦ ਜਿਹੜੀ ਆ ਨਾ ਉਹ ਇਹਦੇ ਨਾਲ ਰੈਕਟ ਦੇ ਨਾਲ ਮਾਰਨੀ ਮੇਰੇ ਵੱਲ ਨੂੰ ਤੇ ਮੈਂ ਤੇਰੇ ਵੱਲ ਨੂੰ। ਠੀਕ ਆ ਨਾ, ਓਕੇ ਹੋ ਗਿਆ, ਅਸਾਂ ਆ ਜਿਹੜੀਆਂ ਲਾਈਨਾਂ ਨੇ ਇਹਨਾਂ ਦੇ ਵਿੱਚ ਵਿੱਚ ਗੇਂਦ ਰੱਖਣੀਆਂ, ਜੇ ਸਮਝ ਗਿਆ ਮੈਂ। ਬਾਹਰ ਨਿਕਲ ਗਈ ਸਮਝ ਲਾ ਦੂਸਰੇ ਨੂੰ ਪੁਆਇੰਟ ਮਿਲ ਗਿਆ। ਠੀਕ ਆ, ਰੈਡੀ ਹੋ? ਠੀਕ ਆ ਠੀਕ, ਇਹ ਤਾਂ ਚੱਲ ਸੌਖਾ ਹੀ ਆ। ਜਲਦੀ ਪਈ ਗਿਆ। ਵਾਹ ਮਾਈਕਲ, ਮਜ਼ਾ ਆਉਣ ਦਿਆ ਯਾਰ। ਕਿੱਦਾਂ ਫਿਰ ਸਵਾਦ ਆਉਣ ਦਿਆ ਨਾ? ਹਾਂ ਯਾਰ, ਇਹ ਤਾਂ ਬੜੀ ਪਿਆਰੀ ਗੇਮ ਆ। ਹੋਰ ਜ਼ੋਰ ਦੀ ਲੈ, ਹੋ ਗਿਆ ਨਾ ਮੇਰਾ ਫਿਰ ਪੁਆਇੰਟ। ਯਾਰ ਤੂੰ ਤਾਂ ਚੈਂਪੀਅਨ ਆ। ਸ਼ਾਬਾਸ਼, ਤਿਆਰ ਨਹੀਂ? ਆਉਣ ਦੇ ਆਉਣ ਦੇ। ਵਾਹ ਯਾਰ ਸ਼ੇਰਿਆ, ਤੂੰ ਤਾਂ ਸਿੱਖ ਰਹਿ ਜਾਣ ਦਿਆ। ਮੈਂ ਇੱਦਾਂ ਹੀ ਆ, ਮੈਂ ਕੋਈ ਵੀ ਕੰਮ ਬੜੀ ਜਲਦੀ ਸਿੱਖ ਜਾਂਦਾ। ਓਏ ਇੱਕ ਹੋਰ ਪੁਆਇੰਟ ਹੋ ਗਿਆ ਭਾਈ ਮਾਈਕਲ, ਤੂੰ ਯਾਰ ਚੈਂਪੀਅਨ ਆ ਯਾਰ। ਚੱਲ ਫਿਰ ਹੁਣ ਆਵੇ, ਲੈ ਫਿਰ ਆਈ। ਇਸ ਵਾਰੀ ਪੁਆਇੰਟ ਮੇਰਾ ਹੀ, ਲੈ ਫਿਰ ਬਣਾ ਗਿਆ ਨਾ ਪੁਆਇੰਟ। ਚੱਲ ਹੁਣ ਤਿਆਰ ਐਵੀ, ਫਿਰ ਆਉਂਦੇ ਆਉਂਦੇ ਇਹ ਮੈਚ ਯਾਰ ਹੋਣਾ ਨੇ ਜਿੱਤਣਾ। ਕਰਾ ਸਰ, ਬਸ ਤੂੰ ਤੈਨੂੰ ਲੱਗ ਜਾਏਗਾ ਪਤਾ, ਮੈਂ ਇਹਦਾ ਅੱਜ ਦਾ ਖਿਲਾੜੀ ਨੀਗਾ। ਖਿੱਚ ਕੇ ਰੱਖ ਕੰਮ ਨੂੰ। ਨਹੀਂ ਯਾਰ, ਓਏ ਹੋਏ, ਵੈਲ ਪਲੇਡ ਬਈ ਮਾਈਕਲ, ਤੂੰ ਚੈਂਪੀਅਨ ਆ ਬਾਈ। ਚਲੋ ਗੇਮ ਤਾਂ ਹੋ ਗਈ, ਹੁਣ ਚੱਲੀਏ ਫਿਰ ਕੰਮ ਤੇ। ਆ ਵੀ ਹੁਣ ਕੰਮ ਦਾ ਟਾਈਮ ਆ, ਤੈਨੂੰ ਸਮਝਾਤਾ ਨਾ ਜੋ ਕੁਛ ਤੈਨੂੰ ਮੈਂ ਸਮਝਾਇਆ ਵਾ ਉਹਦੇ ਮੁਤਾਬਕ ਕੰਮ ਕਰ, ਟੈਨਸ਼ਨ ਲੈਣ ਦੀ ਜ਼ਰੂਰਤ ਨਹੀਂ। ਠੀਕ ਆ ਨਾ, ਬਾਕੀ ਜੋ ਹੋਊਗਾ ਅਸੀਂ ਦੇਖ ਲਵਾਂਗੇ। ਕੋਈ ਪੰਗਾ ਹੋਵੇ, ਕੋਈ ਮਸਲਾ ਹੋਵੇ, ਫੌਰੀ ਤੌਰ ਤੇ ਦੱਸਣਾ। ਠੀਕ ਆ ਨਾ, ਹੁਣ ਐਵੇਂ ਸਮਝ ਲੈ ਵੀ ਸ਼ੈਂਡੀ ਸ਼ੋਰ ਵਾਲਾ ਸਾਰਾ ਕੱਚੇ ਦਾ ਇਲਾਕਾ ਜਿਹੜਾ ਉਹ ਤੇਰੇ ਜਿੰਮੇ ਆ। ਠੀਕ ਆ, ਉੱਥੇ ਖੁੱਲ ਕੇ ਜੋ ਮਰਜ਼ੀ ਕਰ, ਜਿਹੜੀ ਜਗ੍ਹਾ ਲੈਣੀ ਆ ਦੱਸ। ਠੀਕ ਆ ਨਾ, ਪੈਸੇ ਦੀ ਕੋਈ ਕਮੀ ਨਹੀਂ ਤੇਰੇ ਕੋਲ, ਜਿੰਨਾ ਪੈਸਾ ਚਾਹੀਦਾ ਹੋਊਗਾ ਦੇਵਾਂਗੇ, ਜਿੰਨਾ ਅਸਲਾ ਚਾਹੀਦਾ, ਜਿੰਨੇ ਬੰਦੇ ਚਾਹੀਦੇ, ਸਭ ਹਰ ਸ਼ੈ ਅਸੀਂ ਤੈਨੂੰ ਪ੍ਰੋਵਾਈਡ ਕਰਾਂਗੇ। ਠੀਕ ਆ ਨਾ, ਤੇ ਤਸੱਲੀ ਦੇ ਨਾਲ ਕੰਮ ਕਰ। ਓਕੇ ਹੋ ਗਿਆ, ਬਾਕੀ ਠੀਕ ਆ, ਖੈਰ ਕਰੇ ਆਪਾਂ ਨਾਲ ਹੀ ਆ। ਠੀਕ ਆ ਨਾ, ਹੁਣ ਮੇਰਾ ਵੀਰ ਮੈਨੂੰ ਛੱਡ ਘਰ ਤੇ ਤੂੰ ਚੱਲ ਕੰਮ ਤੇ। ਚੱਲ ਠੀਕ ਆ, ਬਹਿ ਗੱਡੀ ਦੇ ਵਿੱਚ ਫਿਰ। ਆ ਗਿਆ ਮੈਂ।
ਕਿੱਧਰ ਜਾਣਾ ਹੁਣ? ਸਿਟੀ ਸੈਂਟਰ ਵਾਲੀ ਸਾਈਡ ਤੇ? ਹਾਂ, ਉੱਥੇ ਸਿਟੀ ਸੈਂਟਰ ਹੀ ਮੈਨੂੰ ਉਤਾਰ ਦੇ, ਮੈਂ ਚੱਲ ਫਿਰ ਠੀਕ ਆਉਣਾ ਆ, ਹੁੰਦਾ ਵੇਟ ਕਰੇ, ਫਿਰ ਕਰ ਜਾਊਂਗਾ। ਤੈਨੂੰ ਲਾਉਣਾ ਵਾ ਹੁਣ ਇੱਥੇ ਤੇ ਮੈਂ ਜਾਂਦਾ ਵਾਪਸ। ਇੱਕ ਤਾਂ ਨਾ ਭਰਾ ਸ਼ਹਿਰ ਦੇ ਵਿੱਚ ਨਾ ਟ੍ਰੈਫਿਕ ਬੜੀ ਹੁੰਦੀ ਆ, ਇੱਦਾਂ ਹੀ ਆ ਮੈਨੂੰ ਬੜੀ ਚਿੜ ਚੜਦੀ ਯਾਰ। ਬਈ ਯਾਰ, ਬਸ ਕੀ ਕਰਦੀ ਫਿਰਦੀ ਦੁਨੀਆ, ਕੰਮਾਂ ਤੇ ਕਿਉਂ ਨਹੀਂ ਜਾਂਦੇ? ਹਰ ਵੇਲੇ ਰੋਡਾਂ ਤੇ ਫਿਰਦੇ ਰਹਿੰਦੇ। ਉਹ ਬਈ ਇੱਥੇ ਆਬਾਦੀ ਇੰਨੀ ਆ, ਜਿੰਨੀ ਹੁਣ ਇੱਕ ਆ ਪਹਾੜ ਆ ਸਿਗਨਲ ਸਾਰੇ। ਵੇਖ ਵੇਖ ਕੇ ਗੱਡੀ ਚਲਾਉਣੀ ਪੈਂਦੀ ਆ। ਤੈਨੂੰ ਪਤਾ ਚਾਚੇ ਦੀ ਲਾਡਲੀ ਗੱਡੀ ਆ, ਉਹਨੇ ਕਦੀ ਆਪ ਨਹੀਂ ਚਲਾਈ, ਖੜੀ ਰੱਖਦਾ ਇਹਨੂੰ, ਮਿੱਟੀ ਮਿੱਟੀ ਕੀਤੀ ਸੀ ਜਦੋਂ ਮੈਂ ਗਰਾਜ ਦੇ ਵਿੱਚੋਂ ਕੱਢੀ ਆ। ਉਹਦਾ ਸ਼ੁਕਰ ਆ ਬਾਰਿਸ਼ ਪੈਂਦੀ ਸੀ, ਉਹਦੇ ਨਾਲ ਤੋ ਹੋਗੀ, ਨਹੀਂ ਤੇ ਸਰਵਿਸ ਦੇ ਵੀ ਪੈਸੇ ਮੈਨੂੰ ਲਾਉਣੇ ਪੈ ਜਾਣੇ ਸੀ। ਯਾਰ, ਇੰਨਾ ਲੈ ਵੀ ਕੰਡੀਸ਼ਨ ਆ ਆ, ਗਿਆ ਤੇਰਾ ਸਟਾਪ। ਹਾਂ ਬਸ ਇੱਥੇ ਉਤਾਰ ਦੇ ਮੈਨੂੰ। ਠੀਕ ਆ ਫਿਰ ਮਾਈਕਲ, ਓਕੇ ਹੋ ਗਿਆ, ਅੱਲਾ ਦੇ ਹਾਂ ਮੇਰੇ। ਮੈਂ ਹਾਂ ਸਮਝ ਗਿਆ, ਬਸ ਤੂੰ ਟੈਨਸ਼ਨ ਨਾ ਲੈ ਹੁਣ। ਹਾਂ ਬਸ ਓਕੇ, ਠੀਕ ਅੱਲਾ ਫਿਰ। ਆ, ਜਾ ਸ਼ਾਬਾਸ਼। ਲੈ ਵੀ ਹੁਣ ਮਾਈਕਲ ਨੂੰ ਤੇ ਲਾ ਦਿੱਤਾ ਵਾ, ਹੁਣ ਅੱਗੇ ਕੰਮ ਸ਼ੁਰੂ ਹੋ ਗਿਆ ਸ਼ੇਰੇ ਦਾ। ਚੱਲਦੇ ਹਾਂ ਹੁਣ ਸ਼ੈਂਡੀ ਸ਼ੋਰ ਤੇ ਜਾ ਕੇ ਕਾਬੂ ਕਰਦੇ ਹਾਂ ਨਵਾਬ ਨੂੰ, ਦੇਖਦੇ ਹਾਂ ਬੰਦਾ ਕਿੱਦਾਂ ਦਾ। ਜਦੋਂ ਹੁਣ ਮਾਈਕਲ ਨੇ ਇੰਨੀ ਤਸੱਲੀ ਦੇ ਦਿੱਤੀ ਆ, ਫਿਰ ਕਰਦੇ ਹਾਂ ਕੰਮ ਹੁਣ, ਜੋ ਵੀ ਆ ਕੰਮ ਤੇ ਕਰਨਾ ਨਾ। ਉਹ ਭਾਈ ਧਿਆਨ ਨਾਲ, ਗੱਡੀ ਫਿਰ ਨਹੀਂ ਸਟਾਰਟ ਹੋਣ ਰਹੀ ਯਾਰ, ਇਸ ਗੱਡੀ ਨੂੰ ਪਤਾ ਨਹੀਂ ਕੀ ਮਸਲਾ ਵਾ। ਚਾਚਾ ਅਸਲ 'ਚ ਖੜੀ ਕਰੀ ਰੱਖਦਾ ਨਾ, ਕੰਮ ਤਾਂ ਕਰਾਉਂਦਾ ਨਹੀਂ ਇਹਦਾ। ਸੜੀ ਹੁਣੇ ਚੱਲਦੀ ਚੱਲਦੀ ਤਾਂ ਬੰਦ ਕੀਤੀ ਸੀਗੀ, ਹੁਣ ਕੀ ਹੋ ਗਿਆ ਇਹਨੂੰ? ਹੈਂ ਤੇਰੇ, ਚੱਲ ਅਰੇ ਇੱਕ ਮਿੰਟ, ਇੱਕ ਵਾਰੀ ਫੇਰ ਸਟਾਰਟ ਕਰਕੇ ਦੇਖਦਾ ਵਾਂ। ਲੈ ਹੋ ਗਈ ਸਟਾਰਟ। ਵਾਹ ਬਈ ਵਾਹ, ਇਹ ਵੀ ਲੱਤਾਂ ਦੀ ਜਿਹੜਾ, ਮਤਲਬ ਸ਼ੈਂਡੀ ਸ਼ੋਰ ਦੇ ਵਿੱਚ ਹਰ ਬੰਦਾ ਜਿਹੜਾ ਨਾ ਉਹ ਡੰਡੇ ਦਾ ਪੀਰ। ਇੱਕ ਮਿੰਟ ਮੈਂ ਨਾ ਇੱਥੋਂ ਜ਼ਰਾ ਸ਼ਰਟ ਲੈ ਲਵਾਂ ਇੱਕ, ਕਿੰਨੇ ਦਿਨ ਹੋ ਗਏ ਯਾਰ ਸ਼ਾਪਿੰਗ ਹੀ ਨਹੀਂ ਕੀਤੀ, ਇੱਕ ਅੱਧੀ ਸ਼ਰਟ ਲੈ ਲਵਾਂ ਹੋਰ, ਫਿਰ ਚੱਲਦੇ ਹਾਂ। ਸ਼ੋਪ ਤਾਂ ਚੰਗੀ ਲੱਗਦੀ ਆ, ਚੰਗੇ ਹਾਈ ਲੈਵਲ ਦੇ ਇਲਾਕੇ ਦੇ ਵਿੱਚ ਬਣਾਈ ਆ, ਮਹਿੰਗੀਆਂ ਹੋਣੀਆਂ ਵਾ ਚੀਜ਼ਾਂ, ਲੇਕਿਨ ਚਲੋ ਆਪਾਂ ਨੂੰ ਕੀ, ਆਪਣੀ ਕਿਹੜਾ ਜੇਬ ਚੋਂ ਖਰਚ ਹੋਣਾ। ਆ ਸਹੀ ਲੱਗਦੀ ਹੈ, ਨਹੀਂ ਨਹੀਂ ਇਹਦਾ ਤਾਂ ਰੰਗ ਹੀ ਬੜਾ। ਆ ਇਹੀ ਠੀਕ ਆ, ਬਸ ਇਹ ਦੇ ਦਿਓ। ਅੱਛਾ ਜੀ, ਸ਼ੁਕਰੀਆ ਬਹੁਤ ਬਹੁਤ। ਤੁਹਾਡੇ ਕੋਲ ਕੋਈ ਹੋਰ ਸੂਟ ਵੀ ਹੈਗੇ ਆ ਕੋਈ, ਆ ਜੈਂਟਲਮੈਨ ਵਾਲੇ ਸੂਟ? ਅੱਛਾ ਇੱਧਰ ਲੱਗੇ ਆ। ਓਹੋ, ਇਹਨਾਂ ਦੇ ਤਾਂ ਪੈਸੇ ਹੀ, ਇਹ ਤਾਂ ਮਹਿੰਗੇ ਹੀ ਬੜੇ ਆ। ਚਲੋ ਜਦੋਂ ਹੁਣ ਕੰਮ ਕਰਾਂਗੇ ਨਾ, ਫਿਰ ਪੈਸਾ ਆਏਗਾ, ਫਿਰ ਕਰਾਂਗੇ ਸ਼ੌਕ ਪੂਰੇ ਆਪਣੇ। ਹੁਣ ਚਲੀਏ ਘਰ। ਚੱਲ ਵੀ ਸ਼ੇਰਿਆ, ਘਰ ਜਾ ਕੇ ਤੇ ਹੁਣ ਦੇਖੀਏ ਵੀ ਰਾਤ ਹੋਣ ਲੱਗੀ ਆ। ਚਾਚਾ ਖੜਾ, ਚਾਚਾ ਪੂਰਾ ਲੱਸੀ ਦਾ ਜਾਗੀ ਪੀਤੀ ਜਾਣ। ਉਹ ਚਾਚਾ ਆ ਗਿਆ ਮੈਂ, ਦੇਖ ਲੈ ਫਿਰ, ਤੈਨੂੰ ਇੰਨੀ ਵਾਰੀ ਕਿਹਾ ਵਾ ਵੀ ਇੰਨੀ ਲੱਸੀ ਨਾ ਪੀਆ ਕਰ, ਰੇਸ਼ਾ ਪਿਆ ਸਾਰੀ ਰਾਤ ਖੰਘਦਾ ਰਹਿਣਾ ਤੂੰ। ਉਹ ਯਾਰ ਕੁਛ ਨਹੀਂ ਹੁੰਦਾ, ਜਿਗਰ ਦੀ ਗਰਮੀ ਦੂਰ ਹੁੰਦੀ ਆ। ਆਹੋ ਹੋ ਆਇਆ ਮੈਂ ਸ਼ਹਿਰੋਂ, ਮਾਈਕਲ ਨੂੰ ਛੱਡ ਗਿਆ, ਮਾਈਕਲ ਨਾਲ ਹੀ ਸੀਗਾ ਸਾਰਾ ਦਿਨ, ਕੰਮ ਦਿੱਤਾ ਉਹਨੇ ਮੈਨੂੰ ਨਵਾਂ ਨਾ। ਅੱਛਾ ਅੱਛਾ ਮੈਂ ਪਰੇਸ਼ਾਨ ਸੀ, ਪਤਾ ਨਹੀਂ ਕਿੱਧਰ ਇੱਕ ਚਲ ਮਿੰਟ ਗਿਆ। ਮੈਂ ਨਾ ਜ਼ਰਾ ਕੀ ਹੋਇਆ, ਖੈਰ ਤਾਂ ਸੱਜੇ ਯਾਰ, ਖੱਬੇ ਚੱਕਰ ਮਾਰ ਲਵਾਂ। ਉਹ ਕੀ ਗੱਲ ਮੁੰਡਿਆ, ਖੈਰ ਆ? ਇੱਕ ਤਾਂ ਚਾਚੇ ਦਾ ਘਰ ਵੀ ਜਿਹੜਾ ਨਾ ਇੰਤਹਾਈ ਗੈਰ ਮਹਿਫੂਜ਼ ਜਗ੍ਹਾ ਤੇ ਆ। ਉਹ ਕਾਕਾ ਖੈਰ ਤੇ ਹੈ, ਮੈਨੂੰ ਕੁਛ ਦੱਸਿਆਂਗਾ ਵੀ? ਬਾਹਰ ਤਾਂ ਲੱਗੀ ਆ ਐਵੇਂ ਕੱਚੀ ਜਿਹੀ ਮਰਹਲ, ਕੋਈ ਨਹੀਂ ਗੁਜ਼ਾਰੇ ਲੈ ਖੈਰ, ਹੌਲੀ ਹੌਲੀ ਰੈਨੋਵੇਟ ਕਰਾਂਗੇ ਜੇ ਇੱਥੇ ਹੀ ਰਹਿਣਾ ਪਿਆ ਤੇ, ਜੇ ਕੋਈ ਹੋਰ ਘਰ ਦੇ ਦੇ ਤਾਂ ਭਾਜੀ ਨੇ ਫਿਰ ਉੱਥੇ ਰਵਾਂਗੇ। ਸ਼ੇਰੋ, ਜੋ ਵੀ ਹਰਕਤ ਕਰੇ ਨਾ ਮੈਨੂੰ ਦੱਸਿਓ ਬਗੈਰ ਨਾ ਕਰੇ। ਇਹ ਇਲਾਕਾ ਜਿਹੜਾ ਨਾ, ਤੈਨੂੰ ਮੈਂ ਪਹਿਲੇ ਵੀ ਦੱਸਿਆ ਸੀਗਾ ਵੀ ਐਡਾ ਕੋਈ ਮਹਿਫੂਜ਼ ਫੋਨ ਨੀਗਾ, ਕਰਦੇ ਆ ਆਰਾਮ, ਪਤਾ ਨਹੀਂ ਕਿਹੜੇ ਚੱਕਰਾਂ 'ਚ ਫਿਰਦਾ। ਸੁਬਾਹ ਨੂੰ ਫਿਰ ਦੇਖਾਂਗੇ ਵੀ ਅੱਗੇ ਕੀ ਕਰਨਾ। ਮੈਂ ਤੈਨੂੰ ਮੈਨੂੰ ਦੱਸ ਕਿ ਕਿੱਥੋਂ ਆਇਆ ਵਾ, ਕੀ ਕਿਹਾ ਮਾਈਕਲ ਨੇ, ਹੈ ਕਿਹੜਾ ਕੰਮ ਚੱਲ ਕੀਤਾ ਜਾਤਾ, ਤੈਨੂੰ? ਮੈਂ ਲੱਗਾ ਸੌਣ ਫਿਰ, ਹੈਂ ਕਹਿ ਸੁਬਾਹ ਨੂੰ ਸੁਣ ਕੰਮ ਆ ਬਥੇਰਾ। ਕੋਈ ਗੱਲ ਸੁਣ, ਚਾਚੇ ਨੂੰ ਨਹੀਂ ਨਾ ਪਤਾ ਚੱਲਣਾ ਚਾਹੀਦਾ ਵੀ ਕੀ ਪੰਗਾ ਕਰਨ ਲੱਗੇ ਆ ਸੁਬਾਹ ਨੂੰ। ਹੁਣ ਇੱਥੇ ਪਹਿਲੇ ਉਹਦਾ ਇੱਕ ਨਵਾਬ ਦਾ ਬੰਦਾ ਵਾ ਗੁੱਲੂ, ਉਹਨੂੰ ਟੱਕਰਦੇ ਜਾ ਕੇ ਅੱਲਾ ਦੇ ਵਾਲੇ।